रिसर्च कर रहे हैं या असी कोकलां दे रिसर्च कर रहे सी या राजा रसालू की रिसर्च कर रहे सी, तो नाल ही नाल सानू इत्थे भाई निसार साहब ने दस्सिया कि एक जगह जिहड़ा इत्थे बकायदा तौर पर छनकार पैंदी है, फनकार पैंदी है, और बहुत मोटा नाग जिहड़ा हर साल निकलदा। साढ़े बड़े बजुर्ग जिहड़े कहिंदे ने असी उस नाग नू खुद अपनियां अखां नाल देखिया, असी वाकई देखिया कि इत्थे नाग की गुफ भी जिहड़ी है और बकायदा तौर दे उत्ते वाइट नाग पहली बारी मैं पाकिस्तान च देख रहा कि किसी पत्थर नू कट्टिया होया इस तरह उहदे च जिस तरह नाग कोई फन फैला के बैठा होया। दूसरा गार दे अगे भी जिहड़ा है बकायदा तौर पर दसते ने कि पंचनेर बनिया हुंदा सी। क्या बात है, तारीख जिहड़ी है चाहे किसी भी मजहब की होवे वह बहुत ही अनमुली हुंदी है और बहुत ही प्यारियां यादां हुंदियां ने। जिस तरह कि जैनिज़म, हिंदुइज़म और इस्लाम ये सारे इस खिते दे विच ही जम्मे पले और वड्डे होए ने, और इन्हां दे कह लवो तुसीं कि जिस तरह कि इस्लाम अरब दे विचों होया लेकिन इत्थे सब कॉन्टीनेंट दे विच जिहड़ा है पल के बहुत ज़्यादा फलिया फुलिया। इस तरह ही जैनिज़म जिहड़ा नॉर्थ दे विच सी बहुत ज़्यादा फलिया फुलिया और पूरे हिंदुस्तान दे विच जाके ओ होया, और हिंदुइज़म जिहड़ा है उहदे बहुत ज़्यादा सारे मुकद्दस मुकामात जिहड़े ने वह पाकिस्तान दे विच जिस तरह के चकवाल, कटासराज, रावलपिंडी, मरदान हो गया और उहदे नवाही इलाके हो गए, करक हो गया, कोहाट हो गया, इन्हां जगह दे उत्ते उन्हां विचों ही एक कड़ी जिहड़ी है नाग पंचमी वाली या पंचनेर वाली जिहड़ी है वह दसी जा रही है कि इस जगह दे उत्ते नाग पूजा जिहड़ी है, नाग देवता की पूजा जिहड़ी है। निसार भाई दस रहे सन कि इस जगह दे उत्ते बकायदा तौर दे उत्ते उन्होंने इत्थे थड़ा सी जिहड़ा कि 47 तो पहले का सी, 47 तो पहले वाला जिहड़ा थड़ा है इन्होंने जा बजा जी कंडे बहुत ने इत्थे पैर बिन्ने गए ने अज सारा दिन इस कंडियां दे नाल। आओ जी, अस्सलाम वालेकुम जी। निसार भाई की हाल ने जनाब, बड़ी मेहरबानी तुसां कुछ सानू होर दस रहे सो कि इस चीज़ के मुतलक जरा थोड़ा जना जी गुफ नज़र आ रही है ਉਹਦੇ ਮਤਲਬ ਮੈਨੂੰ ਤਾਂ ਡਰ ਲੱਗ ਰਿਹਾ ਅੱਗੇ ਜਾਣ ਲੱਗਿਆ ਕਿ ਡਰਨੇ ਵਾਲੀ ਗੱਲ ਤੇ ਨਹੀਂ ਕੋਈ। ਨਹੀਂ ਨਹੀਂ ਇਸ ਟਾਈਮ ਕੋਈ ਮਸਲਾ ਨਹੀਂ ਹੈ, ਵੈਸੇ ਸੀਜ਼ਨ ਨਾਲ ਟਾਈਮ ਨੇ ਮੁਤਾਬਕ ਜਿਹੜਾ ਨਾ ਇਸ ਚੀਜ਼ ਨਿਕਲ। ਜੀ ਜੀ, ਇਹ ਫਨਕਾਰ ਜਿਹੜੀ ਹੈ ਨਾਗ ਦੀ ਉਹ ਜ਼ਰਾ ਥੋੜੀ ਜਿਹੀ ਸਟੋਰੀ ਦੱਸੋ ਨਾ ਥੋੜੀ ਜਿਹੀ ਸਾਨੂੰ ਕਿ ਕਿੱਥੇ ਕਿਹੜੀ ਕਿਹੜੀ ਜਗ੍ਹਾ ਜਿਹੜੀ ਹੈ ਇੱਥੇ ਇਹ ਦੱਸਨੇ ਨੇ ਕਿ ਨਾਗ ਦੀ ਪੂਜਾ ਹੋਣੀ ਸੀ। ਇਹ ਦੋ ਜਗ੍ਹਾ ਜੀ ਇਹ ਜਿਹੜੀਆਂ ਤਸਵੀਰਾਂ ਸਾਹਮਣੇ ਨਜ਼ਰ ਆ ਰਹੀਆਂ ਨਾਗ ਦੀ ਮੁਕੰਮਲ ਸਫੈਦ ਕਲਰ ਵਿੱਚ ਤਸਵੀਰ ਬਣੀ ਹੋਈ ਨਜ਼ਰ ਆ ਰਹੀ ਹੈ। ਅੱਛਾ, ਹੁਣ ਮੈਨੂੰ ਬਜ਼ੁਰਗਾਂ ਕੋਲ ਸੁਣਨੇ ਆਇਆ ਤਾਂ ਅਸਾਂ ਆਪਣੇ ਅੱਖਾਂ ਨਾਲ ਵੀ ਤੱਕ ਚੁੱਕੇ ਹਾਂ ਇਸ ਤੇ ਸਾਰੇ ਕਮਾਲ। ਹਾਂਜੀ ਲਓ ਜੀ, ਇਹ ਬਹੁਤ ਬੜਾ ਇਨਸਾਨ ਨਵਾਂ ਸਫੈਦ ਕਲਰ ਵਿੱਚ। ਹਾਂਜੀ ਸਾਂਪਨਾ ਵੀ ਕਲਰ ਹੈ ਇਹ ਸਫੈਦ ਹੀ ਹੈ। ਹਾਂਜੀ ਸਫੈਦ ਹੀ ਕਲਰ ਵਿੱਚ ਸ਼ਿਸ਼ਨਾਗ ਹੈ ਓਰੀਜਨਲ ਵੀ। ਇਸ ਬੰਦੇ ਦੀ ਤਰ੍ਹਾਂ ਹੈ ਜਿਸ ਤਰ੍ਹਾਂ ਇਹ ਬੰਦਾ ਇਸ ਬੰਦੇ ਦੀ ਤਰ੍ਹਾਂ ਮੋਟਾਈ ਤੇ। ਹਾਂਜੀ ਮੋਟਾ ਇਹ ਦੇਖੋ ਜੀ ਇਹ ਦੱਸ ਰਹੇ ਨੇ ਕਿ ਇਸ ਜਗ੍ਹਾ ਜੀ ਜੀ बड़ी तस्वीर। हां जी वो सामने नजर जी जी हले थोड़ी गलती हो गई साडे कोल पत्थर है थोड़ा जा टूट गया नाल और चीजा भी जरा ना। हां जी इतनी गहराई का इलम नहीं है शिशनाग के बारे तो पता है पर इतनी इसने अंदर पत्थर ने बिच गहराई ना नहीं इलम है कि इसने बिच भी सारा कुछ कमाल है। ठीक हो गया जी। हां जी जगह दसी जा रही है जी ये देखो तुसी बिल्कुल के अंडरग्राउंड बनाया है सारा कुछ बिल्कुल जी पत्थर दे विच तुसी देख लवो के उत्ते नाग का मूँह जिहड़ा तुसी तुहानू बहुत वाजे तरीके नाल नजर आ रहा होना जी। उंगली रख के दिखाओ ਇਹ ਜਗ੍ਹਾ ਜਿਹੜੀ ਹੈ ਇਹ ਬਿਲ ਦੇਖੋ ਬਿਲਕੁਲ ਨਾਗ ਉਹ ਦੱਸ ਰਹੇ ਨੇ ਕਿ ਬਿਲਕੁਲ ਐਸੇ ਹੀ ਕਲਰ ਦਾ ਨਾਗ ਹੈ। ਹਾਂ ਹਾਂ ਬਿਲਕੁਲ ਜੀ ਇਹ ਜਿੱਥੇ ਬੱਚਾ ਹੱਥ ਰੱਖ ਕੇ ਦਿਖਾ ਰਿਹਾ ਹੈ ਇਹ ਬਕਾਰਾ ਪੂਰਾ ਪੰਚਨੇਰ ਹੈ ਪੂਰਾ ਪੰਜ ਉਂਗਲੀਆਂ ਦੇ ਬਰਾਬਰ ਹੈ ਪੰਚਨੇਰ ਦਾ ਮਤਲਬ ਜਿਹੜਾ ਕੌਨਸੈਪਟ ਹੈ ਇਹ ਦੇਖੋ ਤੁਸੀਂ ਇੱਕ ਇਹ ਗਾਰ ਜੀ ਗੁਫ ਜੀ ਬਣੀ ਹੋਈ ਹੈ ਪੰਚਨੇਰ ਦੀ ਔਰ ਉਸ ਤੋਂ ਬਾਅਦ ਹਾਂਜੀ ਉਹ ਦੇਖੋ ਇਹ ਅੰਦਰ ਤੱਕ ਜਾ ਰਿਹਾ ਕਹਿ ਰਹੇ ਨੇ ਕਿ ਇਸ ਜਗ੍ਹਾ ਦੇ ਉੱਤੇ ਜਿੱਥੇ ਕਿ ਹੁਣ ਕਮਰੇ ਬਣੇ ਹੋਏ ਨੇ ਅਸੀਂ ਤੁਹਾਨੂੰ ਉਹ ਜਗ੍ਹਾ ਦਿਖਾਉਂਦੇ ਹਾਂ ਔਰ ਸਾਰੀ ਸਟੋਰੀ ਦੱਸਣਗੇ ਵੀ ਕਿ ਵੱਡੇ ਦੱਸਦੇ ਸੀ ਕਿ ਇਸ ਜਗ੍ਹਾ ਦੇ ਉੱਤੇ ਨਾਗ ਜਿਹੜਾ ਹਰ ਸਾਲ ਗਰਮੀਆਂ ਦੇ ਵਿੱਚ ਨਿਕਲਦਾ ਔਰ ਉਹਦੀ ਬੜੀ ਫਨਕਾਰ ਹੈ ਔਰ
और डर जाते हैं लोग इतने और इतों आवाज आती है इस जगह तो मैं तो फिलहाल बहुत डर लग रहा है। कह रहे डरन की लड़ नहीं हले सीजन नहीं आया ये अंदरों निकलता जी जून के महीने निकलता जी और यह देखो यह जी गल है ये उन्होंने गल है कि यह देखो ठीक है जी वाइट हैड जोड़ा वो नाग का है और कह रहे हैं कि इतने जोड़ा नाग है वह वाइट कलर का मैं वाइट कलर का नाग कभी नहीं देखा भाई साहब को असं सुन रहे हैं कि इतने जोड़े जोड़ा नाग अपीयर हों वाइट कलर के अपीयर हों इतने ये दस दस रहे हैं जी तो असी कि जगह के उत्ते वो थड़ा सी जिथे बैठ के पूजा पाठ की जाती सी ये बुनियादा कह रहे हैं इस जगह के उत्ते थले आ गया सारा कुछ लेकिन नाल ही नाल उन्होंने एक बड़ा प्यारा मैसेज है इतने के पिंड वासियों का तमाम संगत वास्ते साड़ी जिनी भी नाथपंथी दासपंथी संगत है अपना सिंध की उन्होंने वास्ते बहुत ही वधिया एक मैसेज दे रहे हैं भाई निसार साहब ऐसे ही जगह के उत्ते खड़े होके मैं उन्होंने गल कर दिया जी निसार भाई की कहते हो तुसी के जी भाई ਸਾਡੇ ਜਿਹੜੇ ਪਾਕਿਸਤਾਨ ਦੇ ਵਿੱਚ ਨੇ ਤੇ ਆਪਣਾ 10 ਲੱਖ ਤੋਂ ਵੱਧ ਭੈਣ ਭਰਾ ਨੇ ਸਾਡੇ ਹਿੰਦੂ ਭੈਣ ਭਰਾ ਨੇ ਅਗਰ ਉਹ ਇਸ ਜਗ੍ਹਾ ਦੇ ਉੱਤੇ ਆਪਣੀ ਪੂਜਾ ਦੀ ਗਰਜ ਦੇ ਨਾਲ ਆਉਣਾ ਚਾਹਣ ਤਾਂ ਤੁਸੀਂ ਉਹਨਾਂ ਵਾਸਤੇ ਕੀ ਮੈਸੇਜ ਦਿੰਦੇ ਹੋ ਇਨਸ਼ਾਅੱਲਾ ਜੀ ਸਾਡੇ ਉਹ ਭੈਣਾਂ ਭਾਜੀ ਨੂੰ ਕੋਈ ਐਸਾ ਮਸਲਾ ਨਹੀਂ ਹੈ ਕਿ ਅਸੀਂ ਉਹਨਾਂ ਨਾਲ ਹਰ ਤਰ੍ਹਾਂ ਨਾਲ ਵੈਲਕਮ ਕਰਸਾਂ ਔਰ ਉਹਨਾਂ ਨੂੰ ਫੁੱਲ ਪ੍ਰੋਟੋਕਾਲ ਦੇ ਸਾਂ ਜਿੰਨੀ ਸਾਡੀ ਔਕਾਤ ਅਸੀਂ ਇਨਸ਼ਾਅੱਲਾ ਉਸ ਤੋਂ ਬੜ ਚੜ ਗਏ ਤੇ ਜਿਸ ਤਰ੍ਹਾਂ ਹੁਣ ਜੂਨ ਦੇ ਵਿੱਚ ਹੀ ਮੇਲਾ ਹੋਣਾ ਹੈ ਹਾਂ ਜੀ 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 ਇੱਥੇ ਨਾਗ ਨਿਕਲਦਾ ਹੈ ਜੀ ਜੀ ਤੁਸੀਂ ਸਾਨੂੰ ਅੰਦਾਜ਼ਨ ਕੋਈ ਡੇਟ ਦੱਸ ਸਕਦੇ ਹੋ ਜਾਂ ਤੁਸੀਂ ਵੀਡੀਓ ਦੇ ਰਾਹੀਂ ਆ ਤੁਸੀਂ ਹਾਂ ਜੀ ਦੇ ਜ਼ਰੀਏ ਸਾਨੂੰ ਉਹ ਨਾਗ ਦੀ ਤਸਵੀਰਾਂ ਦਿਖਾ ਸਕੋਗੇ ਇਹ ਤਾਂ ਹੁਣ ਆਉਣ ਵਾਲਾ ਟਾਈਮ ਦੱਸ ਸਕਦਾ ਹੈ ਕਿ ਮੇਲੇ ਨੇ ਦੌਰਾਨ ਇਹ ਕੰਮ ਹੁੰਦਾ ਹੈ ਜੀ ਅਸਲ ਜ਼ਿਆਦਾ ਜੜਾ ਨਾ ਜੁਲਾਈ ਚ ਹੁੰਦਾ ਹੈ ਨਾ ਅੱਛਾ 6 ਮਹੀਨੇ ਤੇ 6 ਹਾਂ ਜੀ ਜੂਨ ਜੀ ਜੀ ਜੂਨ ਦੇ ਮਹੀਨੇ ਚ ਜਿਸ ਤਰ੍ਹਾਂ ਕਿ ਜਗਤ ਸੰਗਤ ਜਾਣਦੀ ਹੈ ਜੀ ਜੀ ਜੂਨ ਦੇ ਪਹਿਲੇ ਹਫਤੇ ਦੇ ਵਿੱਚ ਹੀ ਨਾਗ ਪੰਚਮੀ ਜਿਹੜੀ ਹੈ ਉਹ ਮਨਾਈ ਜਾਂਦੀ ਹੈ ਔਰ ਪੰਜ ਦੇਖੋ ਹਰ ਜਗ੍ਹਾ ਦੇ ਉੱਤੇ ਜਿੱਥੇ ਵੀ 5 ਔਰ 6 ਤਰੀਕ ਜਿਹੜੀ ਹੈ ਉਹਦੇ ਵਿੱਚ ਅਪੀਅਰ ਹੁੰਦਾ ਇੱਥੇ ਨਾਗ ਔਰ ਤੁਸੀਂ ਕਿੰਨੀ ਪਿਆਰੀ ਜਗ੍ਹਾ ਹੈ ਇਸ ਸਾਈਡ 'ਤੇ ਤੁਸੀਂ ਦੇਖੋ ਕਿ ਤੁਸੀਂ ਆ ਕੇ ਬੈਠਣਾ ਚਾਹੁੰਦੇ ਹੋ ਕੋਈ ਆਪਣੀ ਵਰਸ਼ਿਪ ਕਰਨਾ ਚਾਹੁੰਦੇ ਹੋ ਅੱਛਾ ਜੀ ਉਹ ਪੱਥਰ ਦਾ ਜਿਹੜਾ ਹਿੱਸਾ ਸੀ ਉਹ ਕਹਿ ਰਹੇ ਨੇ ਕਿ ਇੱਥੇ ਇਹ ਜਿਹੜਾ ਪੱਥਰ ਹੈ ਇਹ ਨਾਗ ਦੀ ਕੁਛ ਵੀ ਇਹਦੇ ਵਿੱਚ ਸੀ ਇਹ ਦੇਖੋ ਤੁਸੀਂ ਇਹ ਕਿਸ ਤਰ੍ਹਾਂ ਤੁਸੀਂ ਆਓ ਜ਼ਰਾ ਦੱਸੋ असल भाई ये कमरे बनाया ना लंगर खाने के लिए अच्छा तो हमने ये जो है ना बाकड़ हाँ जी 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 असा जड़ा ना पंजाबी गल करके ना सीधी अपनी जबान में कि असा जड़ा ना कमरे बनाने हैं ना जिस वजह तू असा थोड़ा जा मशीन ला के ना बाकड़ नाल तुड़वाया पत्थर इसने बिचू ये सारिया चीज़ा बरामद हुई हैं कि कन्फर्म ये गल हाँ जी जरा पीस सामने नजर आ रहा ना बुजुर्गों को असा बहुत कुछ छुड़ाया बहरा तुड़वाया जिस टाइम तो असलियत सामने आई है कि यारा ये कुछ इन्होंने चीज़ों का सामने वाकई सबूत है और ये टाइम तो और उसने दौरान अपने सीजन के मुताबिक ये चीज़ा जहर होंगे हर साल अच्छा अच्छा हाँ जी और उसने दौरान मतलब के, मतलब लोकल और जून ने टाइम ते जून ने महीने पहलियां तरीखां 5-6 तरीखां नूं वो सामने छुकाट दी आवाज भी आंदी बाकी लोकल लोग इस चीज दे बारे च गल करदे नजर नहीं आंदे ते की वजह है कि तुसी बाकी लोगां नूं नहीं दसदे हो नहीं लोकां नूं काफी लोकां नूं पता है असल पुराणियां लोकां नूं पता है अजकल नहीं नई रोशनी जिहड़ी है ना उहनां इतनी मालूमात नहीं हन असां दे इस वास्ते पता है कि असी इत्थे 24 घंटे असां दी आमदा रास्ता है हां असी इत्थे आने आ फिर मेला करांदे आ सारे भाई रल के इलाके ने तावन नाल हुंदा है इत्थे रस हुंदा है ਤੇ ਅਸਾਂ ਨੂੰ ਬਜ਼ੁਰਗਾਂ ਕੋਲ ਫਿਰ ਕਈ ਮਲੂਮਾਤ ਕਿੰਨੀਆਂ ਪਈਆਂ ਕਿ ਯਾਰ ਇੱਥੇ ਨਹੀਂ ਬੜੇ ਸਾਰੇ ਮਾਹੌਲ ਆਣ ਕੇ ਵਜ੍ਹਾ ਇੱਥੇ ਬੜਾ ਸਕੂਨ ਹਾਸਲ ਹੋਣਾ ਆਨੇ ਆ ਜਿਸ ਤਰ੍ਹਾਂ ਹੁਣ ਦਰਬਾਰ ਹੈ ਇੱਥੇ ਸਾਰੇ ਮੁਸਲਮਾਨ ਬੈਠਨੇ ਹਾਂਜੀ ਥੱਲੇ ਜੈਨਿਜ਼ਮ ਵਾਲੇ ਬੈਠਨੇ ਤੇ ਇਹ ਹਿੰਦੂਇਜ਼ਮ ਨਾਲ ਜੁੜੀ ਜਗ੍ਹਾ ਹੈ ਤੇ ਪੂਜਾ ਪਾਠ ਵੀ ਕਰਨੇ ਤੇ ਸਾਰਾ ਕੁਝ ਕਰਦੇ ਕਿ ਪਹਿਲੇ ਪਾਕਿਸਤਾਨ ਬਣਨ ਤੋਂ ਇੱਥੇ ਸਾਰੀਆਂ ਕੌਮਾਂ ਇਕੱਠੀਆਂ ਬੈਂਦੀਆਂ ਹਰ ਗਮੀ ਸ਼ਾਦੀ ਉਹਨਾਂ ਦੀ ਇਕੱਠੀ ਹੁੰਦੀ ਹਰ ਕੰਮ ਵਿੱਚ ਇਕੱਠੇ ਬੈਠੇ ਉਸਨੇ ਕੋਈ ਤਾਂ ਫਿਰਕਾ ਨਹੀਂ ਜਾਂ ਮਜ਼ਹਬ ਦਾ ਕੁਝ ਮਸਲਾ ਨਹੀਂ ਹੈ ਕਿਸ ਤਰ੍ਹਾਂ ਦਾ ਮੇਲਾ ਇੱਥੇ ਜੁੜਨਾ ਸੀ ਜਦੋਂ ਨਾਗ ਪੰਚਮੀ ਹੋਣੀ ਸੀ ਇੱਥੇ ਤਾਂ ਵੈਸੇ ਜ਼ਿਆਦਾਤਰ ਜਿਹੜਾ ਹੈ ਨਾ ਇਹ ਜਿਹੜਾ ਅਸਾਂ ਨੇ ਮੁਕਾਮੀ ਰਸਮਾਂ ਨਾਲ ਸ਼ੌਕ ਹਨ ਕਬੱਡੀ ਦਾ ਬੈਲ ਦੌੜ ਦਾ ਨਿਜ਼ਾਬਾਦੀ ਨਿਜ਼ਾਬਾਜ਼ੀ ਔਰ ਅਸਾਂ ਦੀ ਜ਼ੁਬਾਨ ਵਿੱਚ ਕਹਿੰਦੇ ਕਿ ਸਾਂਗ ਇਹ ਖੁਸਰੇ ਵਗੈਰਾ ਤੋਰ ਸਾਂਗ ਹੀ ਆਉਂਦੇ ਨਾ ਨੱਚਣੇ ਗਾਣੇ ਵਾਲੇ ਲੋਕ ਇਹਨਾਂ ਦੋਵਾਂ ਦਰਬਾਰਾਂ ਦੇ ਜ਼ਿਆਦਾਤਰ ਇਹ ਸਿਸਟਮ ਹੋਣਾ ਹੈ ਕਿ ਰਾਤ ਨੂੰ ਸਾਂਗ ਹੋਣਾ ਹੈ ਸਾਰੇ ਮਜ਼ਹਬ ਦੇ ਲੋਕ ਇਕੱਠੇ ਬਹਿ ਕੇ ਉਹਨਾਂ ਦਾ
ਮਜ਼ਾਇਆ ਪਾਠ ਸ਼ਾਟ ਉਹ ਦੱਸਣੇ ਉਹ ਲੋਕ ਬੜੇ ਸ਼ੌਕ ਨਾਲ ਡਰਾਮੇ ਦੇ ਤੌਰ ਤੇ ਹਾਂਜੀ ਡਰਾਮੇ ਨਹੀਂ ਇਸ ਜਗ੍ਹਾ ਦੇ ਮਤਲਬ ਪੁੱਛਣੇ ਜਿਸ ਤਰ੍ਹਾਂ ਦੱਸਣੇ ਨੇ ਹਾਂਜੀ ਉਹ ਇੱਥੇ ਆਪਣੀ ਪੂਜਾ ਵਾਸਤੇ ਆਨੇ ਜਿਹੜੇ ਤੁਸੀਂ ਉੱਤੇ ਦੱਸਿਆ ਹਿੰਦੂ ਲੋਕ ਹੈ ਹਿੰਦੂ ਲੋਕ ਪੂਜਾ ਵਾਸਤੇ ਆਉਂਦੇ ਨੇ ਤੁਸੀਂ ਚੋਟੀ ਤੇ ਦੱਸਿਆ ਜੀ ਜੀ ਕਿ ਜਿੱਥੋਂ ਸੋਨੇ ਦਾ ਸਾਹ ਨਿਕਲਿਆ ਆਹ ਹਾਂ ਹਾਂਜੀ ਰਾਜਾ ਰਸਾਲੂ ਵਾਲੇ ਕੂਏ ਕੋਲੋਂ ਕੂਏ ਦੇ ਕੋਲੋਂ ਹਾਂਜੀ ਜਿੱਥੇ ਸਾਹ ਨਿਕਲਿਆ ਔਰ ਨਾਲ ਸ਼ੇਰ ਦਾ ਪੱਥਰ ਦਾ ਤਸਵੀਰ ਬਣੀ ਪੱਥਰ ਨੀ ਖਤਮ ਹੋ ਗਿਆ ਹਾਂ ਜੀ ਬਿਜਲੀ ਉਸ ਉਡਾ ਦਿੱਤਾ ਉਹ ਤੇ ਕਿੱਕਰ ਨੇ ਦਰਖਤ ਨੇ ਨਾ ਲਿਆ ਠੀਕ ਬਿਲਕੁਲ ਹਾਂਜੀ ਮਤਲਬ ਕਿ ਤੁਹਾਡਾ ਕਹਿਣ ਦਾ ਮਕਸਦ ਇਹ ਕਿ ਜਿਸ ਤਰ੍ਹਾਂ ਹੁਣ ਤੁਹਾਨੂੰ ਪਤਾ ਕਿ ਜਿੱਥੇ ਵੀ ਨਾਗ ਪੰਚਮੀ ਮਨਾਈ ਜਾਂਦੀ ਹੈ ਜਿੱਥੇ ਵੀ ਨਾਗ ਦੇਵਤਾ ਦੀ ਪੂਜਾ ਕੀਤੀ ਜਾਂਦੀ ਹੈ ਅਸਲ ਦੇ ਵਿੱਚ ਸ਼ਿਵ ਜੀ ਦੇ ਗਲੇ 'ਚ ਵੀ ਤੁਸੀਂ ਦੇਖੋ ਅਤੇ ਇੱਕ ਨਾਗ ਪਿਆ ਹੋਇਆ ਕਾਲੇ ਰੰਗ ਦਾ ਫਿਰ ਤੁਸੀਂ ਉਹਨਾਂ ਦੇ ਸ਼ਿਵਲਿੰਗ 'ਤੇ ਦੇਖੋ ਅਤੇ ਉਹਦੇ ਵੀ ਚਾਰ ਚੁਫੇਰੇ ਨਾਗ ਜਿਹੜਾ ਉਹ ਮੌਜੂਦ ਹੁੰਦਾ ਅਤੇ ਹਿੰਦੂ ਸੰਗਤਾਂ ਜਿਹੜੀਆਂ ਨੇ ਨਾਗ ਪੰਚਮੀ ਦੇ ਦਿਨ ਪੂਜਾ ਕਰਕੇ ਨਾਗ ਦੇ ਉੱਤੇ ਪਾਣੀ ਔਰ ਉਹਨੂੰ ਦੁੱਧ ਪਿਲਾਉਣ ਦੀ ਰਸਮ ਜਿਹੜੀ ਹੈ ਉਹ ਕੀਤੀ ਜਾਂਦੀ ਹੈ ਔਰ ਬਾਕਾਇਦਾ ਤੌਰ 'ਤੇ ਮੇਲੇ ਜਿਹੜੇ ਨੇ ਉਹ ਸਜਾਏ ਜਾਂਦੇ ਨੇ ਠੀਕ ਹੈ ਜੀ ਉਹਦੀ ਹੀ ਕੜੀ ਦੱਸੀ ਜਾ ਰਹੀ ਹੈ ਕਿ ਇੱਥੇ ਜਿਹੜਾ ਪੋਠੋਹਾਰ ਦਾ ਕਲਚਰ ਹੈ ਉਹ ਥੋੜ੍ਹਾ ਜਿੰਨਾ ਡਿਫਰੈਂਟ ਹੈ ਅਤੇ ਹੁਣ ਜਿਹੜਾ ਇਹ ਥੜਾ ਜਿਹੜਾ ਅਸਲ ਵਿੱਚ ਜਿਹੜਾ ਥੜਾ ਸੀ ਨਾਗ ਪੰਚਮੀ ਦਾ ਇਸ ਬਿਲਡਿੰਗ ਦੇ ਥੱਲੇ ਆ ਗਿਆ ਉਹ ਜਗ੍ਹਾ ਜਿਹੜੀ ਹੈ ਜਿੱਥੇ ਬੈਠਦੇ ਸਨ ਲੋਕ ਅਸਲ ਵਿੱਚ ਬੈਠਣਾ ਹੁੰਦਾ ਸੀ ਪੂਜਾ ਪਾਠ ਦੀ ਜਗ੍ਹਾ ਅਗਰ ਤੁਸੀਂ ਦੇਖੋ ਵੈਸੇ ਕੋਈ ਆਉਣਾ ਚਾਹੇ ਤਾਂ ਜਗ੍ਹਾ ਖੁੱਲ੍ਹੀ ਹੈ ਜਿੱਥੇ ਮਰਜ਼ੀ ਤੁਸੀਂ ਬੈਠੋ ਜਿੱਥੇ ਬੈਠ ਕੇ ਵੀ ਇਬਾਦਤ ਕਰੋ ਆਪਣੀ ਪੂਜਾ ਲੇਕਿਨ ਹਲੇ ਵੀ ਗੁਫ ਬਾਕੀ ਹੈ ਨਾਗ ਦੀਆਂ ਤਸਵੀਰਾਂ ਬਾਕੀ ਨੇ ਤੁਸੀਂ ਦੇਖ ਸਕਦੇ ਹੋ ਮੇਰਾ ਕੈਮਰਾਮੈਨ ਤੁਹਾਨੂੰ ਇੱਕ ਵਾਰੀ ਫਿਰ ਤੁਹਾਨੂੰ ਗੁਫ ਵੀ ਦਿਖਾ ਦਿੰਦਾ ਔਰ ਵਾਈਟ ਵਾਲੇ ਦੋ ਨਾਗ ਬਕਾਇਦਾ ਤੌਰ ਦੇ ਉੱਤੇ ਮੈਨੂੰ ਤਾਂ ਪਹਿਲੇ ਨਜ਼ਰ ਨਹੀਂ ਸੀ ਆ ਰਹੇ ਮੈਂ ਭਾਈ ਸਾਹਿਬ ਦੀ ਗੱਲ 'ਤੇ ਯਕੀਨ ਨਹੀਂ ਸੀ ਕਰ ਰਿਹਾ ਕਿ ਵਾਕਈ ਇੱਥੇ ਵਾਈਟ ਜਿਹੜਾ ਨਾਗ ਹੈ ਚਿੱਟਾ ਨਾਗ ਹੈ ਉਹਦਾ ਨਜ਼ਰ ਹਾਂ ਅਤੇ ਉਹ ਬਿਲਕੁਲ ਉਹਨਾਂ ਨੇ ਦੱਸਿਆ ਮੈਨੂੰ ਅਤੇ ਫਿਰ ਉਹ ਵਾਧੋ ਮੈਂ ਦੇਖਿਆ ਰੌਕ ਕੱਟ ਦੇ ਵਿੱਚ ਜਿਹੜਾ ਥੋੜ੍ਹਾ ਪਿੱਛੇ ਕਰੋ ਮੋਹਸਿਨ ਹੋਰ ਪਿੱਛੇ ਆਓ ਇਹ ਦੇਖੋ ਤੁਸੀਂ ਉਹਦਾ ਫਨ ਜਿਹੜਾ ਉਹ ਬਕਾਇਦਾ ਤੌਰ ਦੇ ਉੱਤੇ ਜਿਸ ਤਰ੍ਹਾਂ ਸਮਾਈਲ ਦਿੰਦਾ ਹੋਇਆ ਨਾਗ ਹੋਵੇ ਦੂਸਰਾ ਨਾਗ ਦਾ ਜਿਹੜਾ ਕੱਟ ਹੈ ਉਹ ਸਟੋਨ ਦੇ ਅੰਦਰ ਨਜ਼ਰ ਆ ਰਿਹਾ ਠੀਕ ਹੈ ਜੀ ਦੂਸਰਾ ਦਿਖਾਓ ਜੀ ਇਹ ਦੇਖੋ ਤੁਸੀਂ ਇਹ ਦੂਸਰਾ ਕੱਟ ਹੈ ਬਸ ਠੀਕ ਹੈ ਉਹ ਦੱਸ ਰਹੇ ਨੇ ਕਿ ਇੱਥੋਂ ਪੱਥਰ ਜਿਹੜਾ ਕੱਢਿਆ ਗਿਆ ਜਾਂ ਤੋੜਿਆ ਗਿਆ ਉਹਦੇ ਵਿੱਚ ਕੁਛ ਹੋਰ ਸ਼ੇਪਸ ਵੀ ਜਿਹੜੀਆਂ ਮੌਜੂਦ ਸਨ ਉਹ ਔਰ ਬਹੁਤ ਹੀ ਵਧੀਆ ਲੱਗਦੀਆਂ ਸਨ ਇੱਥੋਂ ਹੀ ਉਹ ਨਾਗ ਜਿਹੜਾ ਅਪੀਅਰ ਹੁੰਦਾ ਹਰ ਸਾਲ ਔਰ ਇਸ ਜਗ੍ਹਾ ਦੇ ਉੱਤੇ ਲੋਕਾਂ ਨੂੰ ਸੁਣਿਆ ਕਦੀ ਅੱਜ ਤੱਕ ਕਿਸੇ ਨੁਕਸਾਨ ਤਾਂ ਨਹੀਂ ਪਹੁੰਚਾਇਆ ਅੱਛਾ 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 ਇਹ ਜਗ੍ਹਾ ਦਿਖਾਓ ਜੀ ਇਹ ਜਿੱਥੋਂ ਪੱਥਰ ਜਿਹੜਾ ਉਹ ਇੱਥੋਂ ਨਿਕਲਿਆ ਇਸ ਜਗ੍ਹਾ ਦੇ ਉੱਤੇ ਸਾਡਾ ਕੈਮਰਾਮੈਨ ਜਿੱਥੇ ਖਲੋਤਾ ਹੋਇਆ ਥੋੜ੍ਹਾ ਜਿਹਾ ਇਸ ਸਾਈਡ 'ਤੇ ਹਾਂ ਇਹ ਜਗ੍ਹਾ ਤੋਂ ਉਹ ਪੱਥਰ ਜਿਹੜਾ ਕੱਟ ਕੇ ਕੱਢਿਆ ਤਾਂ ਕਿ ਬਿਲਡਿੰਗ ਜਿਹੜੀ ਹੈ ਉਹਦਾ ਰਸਤਾ ਨਾ ਰੋਕੇ ਜਾਂ ਕੱਲ੍ਹ ਨੂੰ ਪੱਥਰ ਡਿੱਗੇ ਉਹ ਡਿੱਗੇ ਅਤੇ ਨੁਕਸਾਨ ਨਾ ਕਰੇ ਅਤੇ ਬਹੁਤ ਹੀ ਇੱਕ ਨੈਚੁਰਲ ਵਿਊ ਹੈ ਬਹੁਤ ਹੀ ਖੂਬਸੂਰਤ ਜਗ੍ਹਾ ਹੈ ਤਹਿਕੀਕ ਕਰਨ ਵਾਲਿਆਂ ਵਾਸਤੇ ਇਹ ਜਗ੍ਹਾ ਜਿਹੜੀਆਂ ਨੇ ਪੁਕਾਰ ਕਰਦੀਆਂ ਨੇ ਉਹ ਅੱਛਾ ਤੁਸੀਂ ਦੱਸੋ ਜ਼ਰਾ ਅੱਛਾ ਬਾਈ ਇਸ ਰਿਹਾ ਕਿ ਹਰ ਜਗ੍ਹਾ 'ਤੇ ਜੋ ਹੈ ਨਾ ਸ਼ੀਸ਼ ਨਾਗ ਕਾਲੇ ਰੰਗ ਦੇ ਤੱਕੇ ਨੇ ਨਾ ਇਹ ਪਹਿਲਾ ਇਹ ਤਾਂ ਇਸ ਜਗ੍ਹਾ ਦਾ ਕਮਾਲ ਲੱਗਿਆ ਕਿ ਅਸਾਂ ਲੋਕਾਂ ਵਾਂ ਬਜ਼ੁਰਗਾਂ ਕੋਲ ਵੀ ਇਹੀ ਸੁਣਿਆ ਔਰ ਸਵੇਰ ਨਾ ਆ ਗਏ ਇੱਥੇ ਪਿਆਰ ਹਰ ਜਗ੍ਹਾ ਜਸਾਂ ਵੀ ਬਲੈਕ ਹੀ ਤੱਕੇ ਨਾ ਕਾਲੇ ਹੀ ਬਹਰਹਾਲ ਇੱਥੇ ਜਿਹੜਾ ਨਾ ਸਫੇਦ ਰੰਗ ਦਾ ਨਾਗ ਹੈ ਜਿਹੜਾ ਨਾ ਸਪੈਸ਼ਲ ਔਰ ਉਸਦੀ ਕਾਢ ਦੀ ਖੌਫ ਇਤਨੀ ਹੈ ਕਿ ਬੰਦਾ ਪਾਗਲ ਹੋ ਕੇ ਨੱਸ ਜਾਂਦਾ ਮੈਂ ਖੁਦ ਅਜ਼ਮਾਇਸ਼ ਕੀਤੀ ਔਰ ਮੈਂ ਖੁਦ ਡਰਿਆ ਵਾਂ ਰਾਤੀ ਤੇ ਇਕੱਲਾ ਬੰਦਾ ਨਹੀਂ ਰਹਿ ਸਕਦਾ ਫਨਕਾਰ ਨਾਗ ਦੀ ਇੰਨੀ ਜ਼ਿਆਦਾ ਹੁੰਦੀ ਹੈ ਰਾਤ ਦੇ ਟਾਈਮ ਦੇ ਉੱਤੇ ਮੇਂ ਵੀ ਦਿਨ ਨੂੰ ਇਨਸਾਨ ਹੁੰਦੇ ਨੇ ਤੇ ਉਹ ਚੀਜ਼ਾਂ ਬਾਹਰ ਨਹੀਂ ਆਉਂਦੀਆਂ ਲੇਕਿਨ ਹਵਾ ਖਾਣ ਲਈ ਹਵਾਖੋਰੀ ਕਰਨ ਲਈ ਆਪਣਾ ਸ਼ਿਕਾਰ ਕਰਨ ਲਈ ਇੱਦਾਂ ਦੀਆਂ ਨੈਚੁਰਲ ਚੀਜ਼ਾਂ ਜਿਹੜੀਆਂ ਨੇ ਗੁਫਾ ਦੇ ਵਿੱਚੋਂ ਬਾਹਰ ਵੀ ਨਿਕਲਦੀਆਂ ਨੇ ਲੇਕਿਨ ਉਹ ਕਹਿ ਰਹੇ ਨੇ ਕਿ ਅੱਜ ਤੱਕ ਅਸੀਂ ਇਹ ਨਹੀਂ ਸੁਣਿਆ ਕਿ ਉਸ ਨਾਗ ਨੇ ਕਿਸੇ ਨੂੰ ਕੋਈ ਨੁਕਸਾਨ ਪਹੁੰਚਾਇਆ ਹੋਵੇ ਜਾਂ ਕਿਸੇ ਨੂੰ ਡੰਗਿਆ ਹੋਵੇ ਮੈਂ ਹਾਂ ਤੁਹਾਡਾ ਆਪਣਾ ਹੋਸਟ ਸ਼ਾਹਿਦ ਸ਼ਬੀਰ ਬਾਬਾ ਜੀ ਔਰ ਤੁਸੀਂ ਦੇਖ ਰਹੇ ਹੋ ਸ਼ਾਹਿਦ ਸ਼ਬੀਰ ਆਫੀਸ਼ੀਅਲ ਆਲ ਰਾਈਟਸ ਆਰ ਰਿਜ਼ਰਵ ਬਾਈ ਆ ਸ਼ਾਹਿਦ ਸ਼ਬੀਰ ਇਫ ਯੂ ਵਾਂਟ ਟੂ ਸ਼ੇਅਰ ਮਾਈ ਵੀਡੀਓਜ਼ ਦੈਨ ਯੂਜ਼ ਮਾਈ ਰੀਅਲ ਲਿੰਕ ਪਲੀਜ਼ ਡੂ ਨਾਟ ਬੀ ਅ ਕਾਪੀ ਐਂਡ ਡੂ ਨਾਟ ਬੀ ਅ ਡਾਊਨਲੋਡ ਪਲੀਜ਼ ਇਫ ਯੂ ਵਾਂਟ ਟੂ ਸ਼ੇਅਰ ਦੈਨ ਯੂਜ਼ ਮਾਈ ਰਾਈਟ ਲਿੰਕ ਐਂਡ ਰੀਅਲ ਲਿੰਕ ਦੈਨ ਸ਼ੇਅਰ ਕਾਪੀ ਪੇਸਟਿੰਗ ਇਜ਼ ਨਾਟ ਅਲਾਊਡ ਸੋ ਪਲੀਜ਼
ਵੀਡੀਓ ਦਾ ਫਿਰ ਇੱਕ ਉਹੀ ਮੈਸੇਜ ਹੈ ਕਿ ਜਦੋਂ ਵੀ ਤੁਸੀਂ ਵੀਡੀਓ ਨੂੰ ਸ਼ੇਅਰ ਕਰਨੀ ਹੁੰਦੀ ਹੈ ਅਸਲ ਵੀਡੀਓ ਨੂੰ ਸ਼ੇਅਰ ਕੀਤਾ ਕਰੋ ਤਾਂ ਕਿ ਜਿਹੜਾ ਬੰਦਾ ਇੰਨੀ ਐਫਰਟ ਕਰਦਾ ਹੈ ਘਰੋਂ ਨਿਕਲਦਾ ਹੈ ਬਹੁਤ ਦੂਰ ਦੂਰ ਜਾ ਕੇ ਹਰ ਧਰਮ ਨਾਲ ਅਸੀਂ ਪਿਆਰ ਕਰਦੇ ਹਾਂ ਅਸੀਂ ਪਾਕਿਸਤਾਨੀ ਹਰ ਮਜ਼ਹਬ ਨਾਲ ਪਿਆਰ ਕਰਦੇ ਹਾਂ ਅਸੀਂ ਸਭ ਨੂੰ ਜੀ ਆਇਆਂ ਨੂੰ ਕਹਿੰਦੇ ਹਾਂ ਹਰ ਇੱਕ ਦਾ ਆਪਣਾ ਬਿਲੀਵ ਹੈ ਹਰ ਇੱਕ ਦਾ ਆਪਣਾ ਮਜ਼ਹਬ ਹੈ ਕੋਈ ਕੀ ਕਰ ਰਿਹਾ ਹੈ ਸਾਨੂੰ ਉਹਦੇ ਨਾਲ ਗਰਜ਼ ਲੇਕਿਨ ਰਿਸਪੈਕਟ ਆਫ ਦਾ ਹਿਊਮੈਨਿਟੀ ਇਜ਼ ਅ ਫਸਟ ਲੈਸਨ ਸਾਡੇ ਘਰਦਿਆਂ ਨੇ ਸਾਨੂੰ ਪਹਿਲਾ ਸਬਕ ਦਿੱਤਾ ਹੈ ਕਿ ਹਰ ਮਜ਼ਹਬ ਹਰ ਧਰਮ ਹਰ ਬੰਦਾ ਹਰ ਕੌਸ ਦੀ ਇੱਜ਼ਤ ਕਰੋ ਤਾਂ ਕਿ ਤੁਸੀਂ ਅੱਛੇ ਇਨਸਾਨ ਬਣ ਸਕੋ ਔਰ ਅੱਛੇ ਇਨਸਾਨ ਦੀ ਪਹਿਚਾਣ ਵੀ ਇਹੀ ਹੈ ਹਰ ਮਜ਼ਹਬ ਜਿਹੜਾ ਸਭ ਤੋਂ ਪਹਿਲੇ ਇਨਸਾਨੀਅਤ ਦਾ ਦਰਸ ਦਿੰਦਾ ਯਾ ਯੂਹੰਨਾਸ ਹਿਊਮਨ ਬੀਇੰਗ ਇਹਦੇ ਮੁਤਲਕ ਕਿਹਾ ਜਾਂਦਾ ਨਾ ਕਿ ਕਦੀ ਵੀ ਉਹਦਾ ਮਜ਼ਹਬ ਲੈ ਕੇ ਉਹਨੂੰ ਬੁਲਾਇਆ ਜਾਂਦਾ ਉਹ ਮੁਸਲਮਾਨ ਜਾਂ ਉਹ ਹਿੰਦੂ ਜਾਂ ਫਲਾਣਿਆ ਕੋਈ ਵੀ ਕਿਸੇ ਨੂੰ ਕਿਸੇ ਮਜ਼ਹਬ ਨਾਲ ਨਹੀਂ ਬਣਾਉਂਦਾ ਯਾ ਯੂਹੰਨਾਸ ਸਭ ਤੋਂ ਪਹਿਲੇ ਇਹੀ ਲਫਜ਼ ਵਰਤਿਆ ਜਾਂਦਾ ਅਰੇਬਿਕ ਦੇ ਵਿੱਚ ਕਿ ਇਹ ਬਨੀ ਨੋ ਇਨਸਾਨ ਉਹ ਹਿਊਮਨ ਬੀਇੰਗ ਉਹ ਹਿਊਮਨ ਰੇਸ ਅਤੇ ਸਭ ਤੋਂ ਪਹਿਲੇ ਹਿਊਮੈਨਿਟੀ ਹੈ ਠੀਕ ਹੈ ਸਭ ਦੀ ਇੱਜ਼ਤ ਹੈ ਸਭ ਲਈ ਪਿਆਰ ਹੈ ਸਭ ਲਈ ਇੰਟਰਫੇਥ ਹਾਰਮਨੀ ਦਾ ਮੈਸੇਜ ਹੈ ਕੋਈ ਵੀ ਵੀਰ ਇੱਥੇ ਆਉਣਾ ਚਾਹੁੰਦਾ ਖਾਸ ਕਰਕੇ ਹਿੰਦੂ ਸੰਗਤ ਦੇ ਵਿੱਚੋਂ ਪਾਕਿਸਤਾਨ ਦੇ ਵਿੱਚੋਂ ਪਿਸ਼ਾਵਰੀ ਸੰਗਤ ਦੇ ਵਿੱਚੋਂ ਜਾਂ ਰਾਵਲਪਿੰਡੀ ਵਾਲੀ ਸੰਗਤ 'ਚੋਂ ਕੋਈ ਵੀ ਆਉਣਾ ਚਾਹੁੰਦਾ ਸਾਡੇ ਨਾਲ ਸੰਪਰਕ ਕਰੇ ਅਸੀਂ ਬਕਾਇਦਾ ਤੌਰ 'ਤੇ ਉਹਨਾਂ ਨੂੰ ਪੂਰਾ ਗਾਈਡ ਕਰਾਂਗੇ ਔਰ ਸਾਡੇ ਭਰਾ ਜਿਹੜੇ ਖਲੋਤੇ ਹੋਏ ਨੇ ਇਸ ਜਗ੍ਹਾ 'ਤੇ ਮਲੰਗ ਨੇ ਉਹ ਦਰਬਾਰ ਹੈ ਨਾਲ ਸ਼ਹੀਦਾਂ ਦਾ ਮਜ਼ਾਰ ਹੈ ਇੱਥੇ ਉਹ ਪੂਰਾ ਡੇਰਾ ਬਣਿਆ ਹੋਇਆ ਤੁਸੀਂ ਆਓ ਆਪਣੀ ਮਾਨਤਾ ਪੂਰੀ ਕਰੋ ਤੁਹਾਨੂੰ ਕਿਸੇ ਦੀ ਕੋਈ ਪਾਬੰਦੀ ਨਹੀਂ ਹੈ ਰੱਬ ਰੱਖਾ ਫਿਰ ਮੁਲਾਕਾਤ ਹੁੰਦੀ ਹੈ।